ਆਹ ਦੇਖ ਲਓ ਜੀ ਸੇਫਟੀ ਐਟ ਕੰਸਟਰਕਸ਼ਨ ਸਾਈਟ। ਇਹ ਬਹੁਤ ਵੱਡਾ ਬ੍ਰਾਂਡ ਹੈ ਗ੍ਰੈਂਡ ਇੰਪੋਰੀਓ। ਇਹਦੇ ਕੰਸਟਰਕਸ਼ਨ ਚੱਲਦੀ ਪਈ ਹੈ ਅਤੇ ਇਹ ਦੇਖੋ ਕੰਸਟਰਕਸ਼ਨ ਵਰਕਰ ਕਿਵੇਂ ਕੰਮ ਕਰ ਰਹੇ। ਨਾ ਕੋਈ ਸੇਫਟੀ ਜੈਕਟ ਹੈ, ਨਾ ਕੋਈ ਹੈਲਮਟ ਹੈ, ਨਾ ਹੀ ਇਹਨਾਂ ਨੇ ਕੋਈ ਸੇਫਟੀ ਪ੍ਰੀਕੋਸ਼ਨ ਲਿਆ ਹੋਇਆ। ਇੱਦਾਂ ਹੀ ਕੰਮ ਕਰ ਰਹੇ ਨੇ। ਅਤੇ ਇਹ ਬੜੇ ਵੱਡੇ ਬ੍ਰਾਂਡ ਹੈ ਜਿਹੜੇ ਜ਼ੀਰਕਪੁਰ 'ਚ ਕੰਮ ਕਰ ਰਹੇ ਨੇ। ਪਰ ਕੰਸਟਰਕਸ਼ਨ ਸੇਫਟੀ ਦਾ ਹਾਲ ਸਾਈਟ 'ਤੇ ਦੇਖ ਲਓ।